ਸੀਨੇ ਠਾਲੇ ਓਏ ਉਹਦੇ ਬੈਲੀਆਂ ਦੀ ਨਵ ਜਾਣ ਟੁੱਟਦੇ ਆਉਣੇ ਅਣਖੀ ਨੂੰ ਰਾਸ ਤੀਵੀਆਂ ਜੋ ਘਰ ਮੋੜਾਂ ਤੇ ਕਰਦੇ ਨੇ ਟਿਚੜਾ ਜਿਹੜੀ ਜੱਟ ਦੀ ਪਵਾ ਤੂੰ ਤੀਵੀਆਂ ਗੱਲ ਸੁਣ ਲੈ ਕਮਲੀਏ ਜਿੰਨੇ ਦੀ ਤੇਰੀ ਸਾਰੀ ਗੱਡੀ ਆ ਨਾ ਉਹਨੇ ਦੇ ਤੇਰੇ ਕੱਲੇ ਟਾਇਰ ਆ ਜਾ ਜਿੱਥੇ ਮਰਜ਼ੀ ਕਰ ਲੈ ਗੱਡੀਆਂ ਦਾ ਬਣੇ ਕਾਫਲਾ ਪਹੁੰਚ ਗਿਆ ਗਿਣਤੀ 18 ਤੱਕ ਨਹੀਂ ਟੋਚਣ ਪੈ ਜਾਵੇ ਜਿੱਥੇ ਮੁੱਛਦਾ ਟੋਚਣ ਪੈ ਜਾਵੇ ਜਿੱਥੇ ਮੁੱਛਦਾ ਔਰ ਦੀ ਵੱਡੇ ਬੈਲੀਆਂ ਦੇ ਜੋਰ ਨੂੰ ਚੋਂ ਭੰਗੇ ਬਾਜਾਂ ਦੀ ਆਉਂਦੀ ਐ ਸਾਨੂੰ ਇੱਕ ਫੂਕਣੀ ਨੀ ਟੌਪ ਟੌਪ ਦੇ ਆ ਬੰਦਿਆਂ ਚ ਬਹਿਣੀ ਉੱਠਣੀ ਨੀ ਟੌਪ ਟੌਪ ਦੇ ਪੂਰਾ ਚੰਦਰਾ ਗਰੁੱਪ ਮੇਰੇ ਯਾਰਾਂ ਦਾ ਨੀ ਕੱਲਾ ਕੱਲਾ ਘਰੇ ਮੌਤ ਨੂੰ ਦੇਖੀ ਡਰਦੀ ਨਾ ਮੰਮੀ ਕੋਲੇ ਭੱਜ ਜੀ ਉਹ ਸੁਣ ਕੇ ਦੁਕਾਨੀ ਛੋੜ ਨੂੰ ਉਹ ਬਸ ਦੋਸਤ ਪਤੰਦਰਾ ਜਿਹਾ ਨਹੀਂ ਘੰਟੇ ਦੋ ਆਹ ਸੋੜ ਪਰ ਜਾਈਏ ਗੱਲ ਕੰਨ ਖੋਲ ਕੇ ਵੱਡਾ ਵੀਰਾ ਦੱਸਦਾ ਨਹੀਂ ਹੁੰਦਾ ਬੋਲ ਕੇ ਨੰਡੂ ਚੰਡੂ ਕਹਿੰਦੇ ਜੀ ਦੇ ਨਾਲ ਯੋਜਨਾ ਲੈ ਕੇ ਆਉਣਾ ਘਰੇ ਸੋਨੇ ਨਾਲ ਕੋਲ ਕੇ ਘਰੇ ਬਿਨ ਕਰਾਂ ਲੈਣ ਪੁਲਿਸ ਨਾ ਲੱਤੀਆਂ ਮੱਝ ਛੁਰਾ ਮਾਰ ਜੇ ਨਾ ਤੀਰਾ ਨਾ ਤਲਵਾਰਾਂ ਤੋਂ ਸਿੱਖ ਕੌਣ ਡਰੇਗਾ ਤਾਰਾਂ ਤੋਂ ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ ਡਰ ਲੱਗਦਾ ਆਪਣੇ ਯਾਰਾਂ ਤੋਂ ਨਾ ਤੀਰਾ ਵਿੱਚ ਰਹਿਣਾ ਸਿੱਖਿਆ ਕੀਤਾ ਕਿਸੇ ਗੱਲ ਦਾ ਜ਼ਰੂਰ ਕੋਈ ਨਾ ਨੀਜੇ ਠੱਗਾਂ ਵਾਲੇ ਹੋ ਗਏ ਜੱਟ ਨਾਲ ਹੋਏਗੀ ਮਾਰੇ ਟਾਈਮ ਵਿੱਚ ਤੂੰ ਵੀ ਦੂਰ ਹੋਈ ਨਾ ਲੋਕ ਫੇਮ ਪਿੱਛੇ ਇਹ ਨਾ ਛੱਡੇ ਮੇਰਾ ਪੱਲਾ ਘਰੇ ਬਹਿ ਕੇ ਮਾਰੀ ਯਾਰੀ ਗੱਲਾਂ ਘਰੇ ਬਹਿ ਕੇ ਮਾਰੀ ਯਾਰੀ ਗੱਲਾਂ ਘਰੇ ਬਹਿ ਕੇ ਮਾਰੀ ਯਾਰੀ ਗੱਲਾਂ ਬਦਮਾਸ਼ੀ ਕਰਦਾ ਕਿਦੀ ਭੂਕ ਦੇ ਸ਼ਿਕਾਏ ਹੋਇਆ ਟਰੈਕ ਸੂਟ ਪਾਏ ਹੋਇਆ ਲੋਕਾਂ ਨੂੰ ਪਤਾ ਨਹੀਂ ਲੱਗਿਆ ਪਿੰਡਰਾ ਵਾਲੇ ਦੇ ਚੇਲੇ ਆਏ ਹੋਇਆ ਟਰੈਕ ਸੂਟ ਸਿੰਘਾ ਬੋਲਦਾ ਵੀਰੇ ਆਓ ਜਿਨ੍ਹਾਂ ਦੇ ਹੱਥ ਪੈਰ ਸੌਂਦੇ ਬਲੀਏ ਉਹਨਾਂ ਦੇ ਵੀ ਨੈਟੀ ਉੱਤੇ ਖੂਨ ਖੋਲਦੇ ਰੱਖਦੇ ਆ ਦਮ ਪੈਡਰੋਂ ਦੇ ਵਰਗਾ ਸਿੰਘੇ ਹੁਣੀ ਬਸ ਗਾਣੇ ਚ ਸਾਲ ਦੇ ਅੱਗੇ ਇੱਕ ਡਾਉਣ ਲਈ ਆ ਖੜਨਾ ਹੀ ਖੜਨਾ ਇਹਦੇ ਖਾਲਸੇ ਅੱਗੇ ਅੜਦਾ ਉਹਨੇ ਚੜਦਾ ਹੀ ਚੜਦਾ ਇਹਦੇ ਖਾਲਸੇ ਅੱਗੇ ਅੜਦਾ ਉਹਨੇ ਚੜਦਾ ਆਓ ਲੱਭੀ ਡੱਬੀ ਗੱਲਾਂ ਫਿਰ ਕਰਦੀ ਮੰਗਦੀ ਪਿਆਰ ਬੋਲ ਕੇ ਵੈਪਨ ਚਾਹੀਦਾ ਕੋਈ ਦੱਸ ਦੇ ਕੜੀ ਚ ਦੇ ਦਿਆਂਗੇ ਤੋਲ ਕੇ ਆਓ ਜ਼ਿੰਦਗੀ ਯਾਰਾਂ ਦੀ ਹਜ਼ਾਰੀ ਉੱਤੇ ਮਾਣ ਰੱਜ ਕੇ ਕਦੇ ਪਿੱਠਾਂ ਨਹੀਂ ਵਿਖਾਈਆਂ ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਕਰਦੇ ਸਕੀਮ ਮੈਨੂੰ ਥੱਲੇ ਲਾਉਣ ਦੀ ਕਈ ਸਾਰੇ ਆਦਤਾਂ ਤੋਂ ਮਜਬੂਰ ਨੇ ਇੱਕ ਵਾਰੀ ਹੋਰ ਜਾਣ ਗਿਆ ਜਾਨਾ ਆ ਕੇ ਪਿੜੀ ਦਾ ਨਿਸ਼ਾਨਾ ਆ ਕੇ ਬੱਲਿਆ ਪਠਾਨਾ ਆ ਕੇ ਟਿੱਕੇ ਕਦੋਂ ਲੀਫ ਨੇ ਟਾਈਮ ਹੋਇਆ ਚੇਂਜ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਬੀਫ ਨੇ ਟਾਈਮ ਹੋਇਆ ਚੇਂਜ ਥੱਲੇ ਤੱਕ ਜੂ ਮੇਰੇ ਬੱਲੇ ਪਾਪੀ ਨਾ ਰੱਖਾਂ ਨੂੰ ਚੱਲੇ ਲੈ ਜਾਣਗੇ ਲਗਾਨੇ ਨਾਲ ਹੀ ਚੱਲ ਵੀ ਹੈ ਫਨ ਵੀ ਹੈ ਪਿਆਰ ਵੀ ਹੈ ਗਨ ਵੀ ਹੈ ਲੜਨਾ ਤਾਂ ਮਨ ਵੀ ਹੈ ਮਿਲੇ ਜੇ ਕੋਈ ਸਨ ਜੱਟ ਮੋੜ ਕਰਾਂ ਮੇਰੇ ਵੇ ਬਲੈਕ ਰੱਖੀ ਰਹਿਣੀ ਪੈਣੀ ਸਾਰੀ ਹੀ ਕਲਾਸ ਕੁੜੇ ਆ ਟੈਸਟ ਬੂਟਾਂ ਨੂੰ ਲੱਗਣ ਨਾ ਦਿੰਦੇ ਕਦੇ ਤੰਗੀ ਵਾਲਾ ਤੈਨੂੰ ਨਾ ਵਿਖਾਇਆ ਰੱਬ ਨੇ ਸਪੈਸ਼ਲ ਐਡੀਸ਼ਨ ਆ
ਸਾਰਿਆਂ ਦੇ ਕੱਟ ਦਿੰਦੇ ਖੰਡੇ ਹੈਟਰਾਂ 'ਚ ਹੇਟ ਹੈ ਨੀ ਜੱਟ ਥੋੜਾ ਠੇਠ ਹੈ ਨੀ ਵੇਖੋ ਸਾਰੇ ਸੜਦੇ ਆ ਫੀਲਿੰਗ ਤੇ ਡੇਟ ਹੈ ਰੇੜੀਆਂ ਤੂੰ ਨੱਟੀਆਂ ਨਾ ਫਿਰੇ ਘੁੰਮਦਾ ਸਾਡੇ ਨਾਲ ਫੋਟੋਆਂ ਨਹੀਂ ਕਰਦੀਆਂ ਤੀਜੇ ਦਿਨ ਕਹਿਣ ਦੀ ਨਾ ਲੋੜ ਪਊਗੀ ਨੀ ਤੂੰ ਮਿੱਤਰਾਂ ਤੇ ਡੁੱਲ ਜਾਏਗੀ ਚਾਰ ਦਿਨ ਲੈ ਕੇ ਦੇਖ ਮਿੱਤਰਾਂ ਦੇ ਨਾਲ ਨੀ ਤੂੰ ਪਹਿਲਿਆਂ ਨੂੰ ਭੁੱਲ ਜਾਏਗੀ ਚਾਰ ਦਿਨ ਲੈ ਕੇ ਦੇਖ ਨਾਮ ਨੇ ਬਰੈਂਡ ਮਹਿੰਗੀਆਂ ਨੇ ਗੱਡੀਆਂ ਕਸਟਮ ਪਲੇਟਾਂ ਮੂਹਰਾਂ ਨੇ ਛੱਡੀ